ਬਿਲਕੁਲ ਸਾਫ ਪਾਣੀ, ਥੱਲੇ ਪੱਥਰ ਵੀ ਦਿਖ ਰਹੇ ਆ, ਬਹੁਤ ਹੀ ਵਧੀਆ। ਤੁਸੀਂ ਚਾਹੇ ਇਹਨੂੰ ਬੋਤਲ 'ਚ ਭਰ ਕੇ ਰੱਖ ਲਓ, ਰਸਤੇ 'ਚ ਪੀਂਦੇ ਜਾਓ। ਡਾਕਟਰ ਸਾਹਿਬ ਦਾ ਮਨ ਹੈ ਵੀ ਅਸੀਂ ਨਹਾਉਣਾ ਚਾਹੁੰਦੇ ਹਾਂ, ਨਹਾਉਣ ਵਾਲਾ ਕੰਮ ਤਾਂ ਠੀਕ ਹੈ, ਅਸੀਂ ਇੱਥੇ ਪੰਜ ਇਸ਼ਨਾਨ ਕਰਨ ਦੀ ਇੱਛਾ ਰੱਖਦੇ ਹਾਂ। ਰਵਿੰਦਰ ਭਾਜੀ ਪੰਜ ਇਸ਼ਨਾਨ ਕਰਦੇ ਹੋਏ, ਸੱਤ ਇਸ਼ਨਾਨ ਕਰਨ ਜੋਗਾ ਤਾਂ ਪਾਣੀ ਇੰਨਾ ਠੰਡਾ ਕਿ ਸੱਤ ਹੋ ਨਹੀਂ ਸਕਦੇ, ਪੰਜ ਕਰ ਲਿਆ। ਮਿੱਠਾ ਮਿੱਠਾ ਪਾਣੀ। ਇਸ ਥਾਂ 'ਤੇ ਰਵਿੰਦਰ ਭਾਅ ਜੀ ਗਾਰੰਗਰ ਤੋਂ ਜਾਂਦੇ ਹੋਏ ਤਰੋਲਤੁੰਗਾ, ਤਰੋਲਤੁੰਗਾ ਨੋਰਵੇ ਦੇ ਵੈਸਟ ਸਾਈ ਈਸਟ ਸਾਈਡ 'ਤੇ, ਵੈਸਟ ਸਾਈਡ 'ਤੇ ਪੈਂਦੀ ਹੈ, ਅਤੇ ਗਾਰੰਗਰ ਤੋਂ ਤਰੋਲਤੁੰਗਾ ਜਾਂਦੇ ਹੋਏ ਰਾਹ ਦੇ ਵਿੱਚ ਬਹੁਤ ਹੀ ਖੂਬਸੂਰਤ ਨਜ਼ਾਰੇ ਆ ਜੀ, ਇੱਕ ਸਵਰਗ ਦਾ ਨਜ਼ਾਰਾ। ਜੇ ਕੋਈ ਕਹਿੰਦਾ ਵੀ ਸਵਰਗ ਅੱਗੇ ਕਿਸੇ ਜਹਾਨ 'ਚ ਹੈ ਤਾਂ ਉਹ ਉਹਨੂੰ ਭੁਲੇਖਾ ਬਹੁਤ ਵੱਡਾ। ਆ ਸਾਡੇ ਕੁਲਵਿੰਦਰ ਭਾਅ ਜੀ ਮਾਨ ਸਾਹਿਬ, ਇਹਨਾਂ ਦੇ ਬਗੈਰ ਇਹ ਆਪਣੀਆਂ ਗੱਡੀਆਂ ਚ ਪਿੱਛੇ ਘਰ ਬਣੇ ਆ, ਗੱਡੀ ਦੇ ਅੰਦਰ ਹੀ ਉੱਥੇ ਜਾਂਦੇ। ਮਨ ਤਾਂ ਕਰਦਾ ਇੱਥੇ ਹੀ ਰਹਿ ਜਾਵੇ ਜਿੱਦਾਂ ਲੋਕ ਰਹਿ ਰਹੇ ਨੇ, ਪਰ ਹੁਣ ਮੰਜ਼ਿਲਾਂ ਅੱਗੇ ਦੂਰ ਆ। ਇਸ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ, ਅਗਲਾ ਵੀਡੀਓ ਲੈ ਕੇ ਰਵਿੰਦਰ ਭਾਅ ਜੀ ਹਾਜ਼ਰ ਹੋਣ।